ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਚਾਰ ਹੈ ਮਾਂ ਬਾਪ ਦੀ ਕਦਰ। ਜ਼ਿੰਦਗੀ ਵਿੱਚ ਹਰ ਦੁੱਖ ਸੁੱਖ ਬੰਦਾ ਸਮੇਂ ਨਾਲ ਭੁੱਲ ਜਾਂਦਾ ਹੈ, ਪਰ ਪਿਓ ਦਾ ਵਿਛੋੜਾ ਇੱਕ ਐਸਾ ਵਿਛੋੜਾ ਹੈ ਜਿਹੜਾ ਹਰ ਦੁੱਖ ਸੁੱਖ ਵਿੱਚ ਨਾਲ ਹੀ ਰਹਿੰਦਾ ਹੈ। ਵੀਡੀਓ ਬਹੁਤ ਛੋਟੀ ਹੈ ਅਤੇ ਤੁਸੀਂ ਪੂਰੀ ਵੀਡੀਓ ਦੇਖਣੀ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਕਮੈਂਟ ਜ਼ਰੂਰ ਕਰਨਾ ਅਤੇ ਲਾਈਕ ਸ਼ੇਅਰ। ਛੋਟੇ ਹੁੰਦਿਆਂ ਇੱਕ ਸੁਪਨਾ ਦੇਖਿਆ ਸੀ ਕਿ ਵੱਡੇ ਹੋ ਕੇ ਬਾਪੂ ਨੂੰ ਐਸ਼ ਕਰਾਉਣੀ ਆ। ਜਦ ਵੱਡੇ ਹੋਏ ਬਾਪੂ ਹੀ ਸੁਪਨਾ ਬਣ ਗਿਆ। ਮਾਂ ਪਿਓ ਬੇਸ਼ੱਕ ਹੀ ਪੜ੍ਹੇ ਲਿਖੇ ਨਾ ਹੋਣ, ਪਰ ਉਹਨਾਂ ਦੀਆਂ ਸਿਖਾਈਆਂ ਗੱਲਾਂ ਸਾਰੀ ਜ਼ਿੰਦਗੀ ਕੰਮ ਆਉਂਦੀਆਂ ਹਨ। ਕਦੇ ਪੂਰੀ ਨਾ ਪਿਓ ਵਾਲੀ ਥੋੜ ਹੁੰਦੀ ਏ, ਸੱਚੀ ਧੀਆਂ ਨੂੰ ਪਿਓ ਦੀ ਬੜੀ ਲੋੜ ਹੁੰਦੀ ਏ। ਜ਼ਿੰਦਗੀ ਦੌੜ 'ਚ ਭਾਵੇਂ ਥੋੜ੍ਹਾ ਪਿੱਛੇ ਰਹਿ ਜਾਈ, ਪਰ ਆਪਣੇ ਬੁੱਢੇ ਮਾਂ ਬਾਪ ਦਾ ਹੱਥ ਕਦੇ ਨਾ ਛੱਡੀ। ਦਿਨ ਬੀਤ ਜਾਂਦੇ ਨੇ, ਯਾਦ ਪੁਰਾਣੀ ਬਣ ਕੇ, ਗੱਲਾਂ ਰਹਿ ਜਾਂਦੀਆਂ ਨੇ ਬਸ ਇੱਕ ਕਹਾਣੀ ਬਣ ਕੇ, ਪਰ ਬਾਪੂ ਤਾਂ ਹਮੇਸ਼ਾ ਦਿਲ ਵਿੱਚ ਰਹੂਗਾ, ਕਦੇ ਮੁਸਕਾਨ ਅਤੇ ਕਦੇ ਅੱਖਾਂ ਦਾ ਪਾਣੀ ਬਣ ਕੇ। ਉਂਝ ਡਰ ਅਤੇ ਦੁਨੀਆ ਜੁੱਤੀ ਥੱਲੇ ਰੱਖਦੇ ਹਾਂ, ਬਸ ਇੱਕ ਝਿੜਕ ਬਾਪੂ ਦੀ ਰਵਾ ਦਿੰਦੀ ਆ ਸਾਨੂੰ। ਤੂੰ ਤਾਂ ਰੋਲ ਕੇ ਰੱਖਤਾ ਇਹ ਜ਼ਿੰਦਗੀ, ਜਾ ਮੇਰੀ ਮਾਂ ਤੋਂ ਪੁੱਛ ਕਿੰਨੇ ਲਾਡਲੇ ਸੀ ਅਸੀਂ। ਜੇ ਮੈਂ ਆਸੇ ਪਾਸੇ ਹੋ ਜਾਵਾਂ ਤਾਂ ਹਰ ਥਾਂ ਲੱਭਦੀ ਹੈ ਮੈਨੂੰ, ਸਾਰੀ ਦੁਨੀਆ ਤੋਂ ਚੰਗੀ ਮੇਰੀ ਮਾਂ ਲੱਗਦੀ ਹੈ। ਮੈਂ ਗੁੱਸੇ 'ਚ ਆ ਕੇ ਇੱਕ ਦਿਨ ਫੋਨ ਕੱਟ ਦਿੱਤਾ, ਪਰ ਫਿਰ ਵੀ ਫੋਨ ਵਾਪਸ ਮਿਲਾ ਕੇ ਮਾਂ ਬੋਲੀ, ਗਲਤੀ ਨਾਲ ਮੈਥੋਂ ਕੱਟਿਆ ਗਿਆ ਸੀ। ਜਿੰਦੇ ਜੀ ਜਿਸ ਨੂੰ ਤੇਰੇ ਮੂੰਹੋਂ ਮਾਂ ਸ਼ਬਦ ਨਸੀਬ ਨਾ ਹੋਇਆ, ਫਿਰ ਤੂੰ ਰੋਇਆ। ਆਲਣਿਆਂ ਤੋਂ ਲੈ ਕੇ ਬਾਣੀਆਂ ਤੱਕ ਸਭ ਜਗ੍ਹਾ ਇੱਕੋ ਚੀਜ਼ ਖਾਸ ਏ, ਜਿਸ ਦੇ ਬਿਨਾਂ ਨਾ ਹੋਂਦ ਕਿਸੇ ਦੀ, ਹਰ ਜਰੇ ਵਿੱਚ ਮਾਂ ਦਾ ਵਾਸ ਏ। ਗਰੀਬੀ ਅਮੀਰੀ ਆਉਂਦੀ ਰਹਿੰਦੀ ਹੈ, ਬਸ ਰੱਬਾ ਮੇਰੇ ਬੇਬੇ ਬਾਪੂ ਹਮੇਸ਼ਾ ਤੰਦਰੁਸਤ ਰੱਖੀ। ਰੋਜ਼ ਪਾਠ ਕਰਨ ਤੋਂ ਬਾਅਦ ਵੀ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਕੁਝ ਨਹੀਂ ਮਿਲਿਆ, ਪਰ ਤੁਹਾਡੇ ਬੇਬੇ ਬਾਪੂ ਵਧੀਆ ਤੰਦਰੁਸਤ ਨੇ ਤਾਂ ਇਸ ਤੋਂ ਵੱਡੀ ਹੋਰ ਕੋਈ ਦਾਤ ਨਹੀਂ ਹੋ ਸਕਦੀ। ਮੰਦਰ, ਮਸਜਿਦ, ਗੁਰਦੁਆਰਾ ਸਾਹਿਬ ਜ਼ਰੂਰ ਜਾਓ, ਪਰ ਇੱਕ ਗੱਲ ਕਦੇ ਨਾ ਭੁੱਲਣਾ, ਜਦੋਂ ਤੱਕ ਘਰ ਵਿੱਚ ਮਾਂ ਬਾਪ ਸੱਸ ਸਹੁਰੇ ਨੂੰ ਦੁਖੀ ਕਰਦੇ ਹੋ, ਤੁਹਾਡਾ ਤੀਰਥਾਂ 'ਤੇ ਮੱਥਾ ਟੇਕਿਆ ਵੀ ਪ੍ਰਵਾਨ ਨਹੀਂ ਹੋਵੇਗਾ। ਇਸ ਲਈ ਮਾਪਿਆਂ ਨੂੰ ਖੁਸ਼ ਰੱਖਣਾ ਚਾਹੀਦਾ ਹੈ। ਮੈਨੂੰ ਮੇਰੇ ਬਾਪੂ ਦੀਆਂ ਚੇਤੇ ਨੇ ਦਲੇਰੀਆਂ, ਹੋਇਆ ਕਰਜਾਈ ਜਾਂ ਪਾਲਦਾ ਉਹ ਮੇਰੀਆਂ। ਬਾਪੂ ਪੁੱਤ ਦੀ ਅਜਿਹੀ ਪਰਛਾਈ ਹੁੰਦਾ ਹੈ ਜੋ ਉਸਦੇ ਨਾਲ ਰਹਿ ਕੇ ਵੱਡੀਆਂ ਵੱਡੀਆਂ ਮੁਸ਼ਕਲਾਂ ਵਿੱਚੋਂ ਲੰਘ ਸਕਦਾ ਹੈ। ਮੈਨੂੰ ਦੂਰੋਂ ਹੀ ਜੱਫੀ ਪਾ ਲੈਂਦੀਆਂ ਨੇ ਔਕੜਾਂ, ਪੈਰ ਪੈਰ 'ਤੇ ਵੱਜਦੀਆਂ ਠੋਕਰਾਂ ਇੰਨੀਆਂ ਕਿ ਟੁੱਟ ਜਾਂਦਾ ਹਾਂ, ਪਰ ਬੇਬੇ ਬਾਪੂ ਦੀਆਂ ਅੱਖਾਂ 'ਚ ਉਮੀਦਾਂ ਦੇਖ ਕੇ ਫਿਰ ਉੱਠ ਜਾਂਦਾ ਹਾਂ। ਉੱਠ ਤੜਕੇ ਬਾਪੂ ਸਾਡਾ ਪੱਗ ਬੰਨਦਾ, ਅੱਤ ਦੀ ਸ਼ਕੀਨੀ ਨਿੱਤ ਲਾਈ ਹੁੰਦੀ ਏ, ਰਹੇ ਚੜ੍ਹਦੀ ਕਲਾਂ 'ਚ ਮੇਰਾ ਬਾਪੂ ਦਾਤਿਆ,
ਬਾਪੂ ਆਸਰੇ ਤਾਂ ਪੁੱਤਾਂ ਦੀ ਚੜ੍ਹਾਈ ਹੁੰਦੀ ਹੈ। ਤੁਹਾਡੀਆਂ ਝਿੜਕਾਂ ਖਾਣ ਨੂੰ ਦਿਲ ਕਰਦਾ ਹੈ, ਬਾਪੂ ਕਹਿਣ ਨੂੰ ਬੜਾ ਦਿਲ ਕਰਦਾ ਹੈ। ਹਾਏ ਓਏ ਰੱਬਾ, ਭੇਜ ਦੇ ਮੇਰੇ ਬਾਪੂ ਨੂੰ ਵਾਪਸ, ਮੇਰਾ ਬਾਪੂ ਨਾਲ ਗੱਲਾਂ ਕਰਨ ਨੂੰ ਬੜਾ ਦਿਲ ਕਰਦਾ ਹੈ। ਧੁੱਪਾਂ ਦਾ ਨਹੀਂ ਡਰ, ਮੈਨੂੰ ਛਾਵਾਂ ਮੇਰੇ ਨਾਲ ਨੇ, ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਜਜ਼ਬਾਤ ਆਪਣੇ ਹੋਣ ਜਾਂ ਪਰਾਏ, ਉਸ ਦੀ ਕਦਰ ਕਰੋ। ਜਜ਼ਬਾਤ ਤਾਂ ਜਜ਼ਬਾਤ ਨੇ, ਉਹਨਾਂ 'ਤੇ ਕਿਸੇ ਦਾ ਵੱਸ ਨਹੀਂ ਹੁੰਦਾ। ਇਸੇ ਤਰ੍ਹਾਂ ਕਦਰ ਕਰੋ ਮਾਂ ਬਾਪ ਦੀ, ਕਿਉਂਕਿ ਮਾਂ ਬਾਪ ਅਜਿਹੀ ਚੀਜ਼ ਹੈ, ਇਹ ਦੂਸਰੀ ਵਾਰ ਨਹੀਂ ਮਿਲਿਆ ਕਰਦੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ, ਤਾਂ ਕਿ ਨਵੀਂ ਵੀਡੀਓ ਦਾ ਵੀ ਨੋਟੀਫਿਕੇਸ਼ਨ ਮਿਲ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।